ਸੋ ਮੈਂ ਆਲਰੇਡੀ ਅਟੈਂਪਟ ਕੀਤਾ ਹੋਇਆ ਸੀ ਜੀ ਪੀਟੀ ਦਾ ਅਟੈਂਪਟ ਆਲਰੇਡੀ ਕੀਤਾ ਹੋਇਆ ਸੀ ਮੈਂ ਐਂਡ ਮੈਂ ਸਪੀਕਿੰਗ ਜਦੋਂ ਮੇਰਾ ਸੈਕੰਡ ਅਟੈਂਪਟ ਸੀ ਮੈਂ ਉਸ ਤੋਂ ਬਾਅਦ ਸਰਚ ਕੀਤਾ ਐਂਡ ਮੈਨੂੰ YouTube ਤੋਂ ਤੁਹਾਡਾ ਇੰਸਟੀਚਿਊਟ ਮਿਲਿਆ ਪਹਿਲੇ ਸਭ ਤੋਂ ਪਹਿਲਾਂ ਤਾਂ ਆਮ ਵੈਰੀ ਥੈਂਕਫੁਲ ਟੂ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵਰੁਣ ਲੈਂਗੁਏਜ ਅਕੈਡਮੀ ਸਿਡਨੀ ਆਸਟ੍ਰੇਲੀਆ ਤੋਂ। ਅੱਜ ਮੇਰੇ ਨਾਲ ਨੇ ਮਨਜੋਤ ਜੀ ਜੋ ਸਾਡੇ ਇੱਕ ਆਨਲਾਈਨ ਸਟੂਡੈਂਟ ਨੇ। ਪਹਿਲਾ ਅਟੈਂਪਟ ਹੈ ਸਾਡੇ ਨਾਲ। ਸਪੀਕਿੰਗ ਇਜ਼ 90 ਪਰਫੈਕਟ 90 90 ਚੋਂ 90 ਹੈ ਸਪੀਕਿੰਗ ਵਿੱਚ। ਬੈਂਡ 9, ਲਿਸਨਿੰਗ 83, ਬੈਂਡ 8, ਰਾਈਟਿੰਗ 75, ਬੈਂਡ 7.5 ਐਂਡ ਰੀਡਿੰਗ ਬੈਂਡ 765। ਕੰਗ੍ਰੈਚੁਲੇਸ਼ਨਸ ਮਨਜੋਤ, ਬਹੁਤ ਵਧੀਆ ਸਕੋਰ ਹੈ। ਥੈਂਕ ਯੂ ਸੋ ਮਚ ਸਰ। ਮਨਜੋਤ ਜੀ ਪਹਿਲੀ ਗੱਲ, ਸਪੀਕਿੰਗ 90 ਐਂਡ ਤੁਸੀਂ ਰੀਡ ਅਲਾਉਡ ਆਨਲਾਈਨ ਸਟ੍ਰੈਟਜੀ ਫੋਲੋ ਕੀਤੀ ਹੈ। ਕੀ ਇੰਪੋਰਟੈਂਟ ਹੈ ਸਪੀਕਿੰਗ ਵਾਸਤੇ? ਬੱਚੇ ਬਹੁਤ ਡਰਦੇ ਆ ਕਿ ਸਪੀਕਿੰਗ ਸਕੋਰ ਨਹੀਂ ਆਉਂਦਾ, ਤੁਹਾਡਾ 90 ਆਇਆ, ਕਿਵੇਂ ਲਿਆ? ਪਲੀਜ਼ ਮੈਨੂੰ ਵੀ ਦੱਸੋ। ਸੋ ਮੈਂ ਆਲਰੇਡੀ ਅਟੈਂਪਟ ਕੀਤਾ ਹੋਇਆ ਸੀ ਜੀ ਪੀਟੀ ਦਾ ਅਟੈਂਪਟ ਆਲਰੇਡੀ ਕੀਤਾ ਹੋਇਆ ਸੀ ਮੈਂ ਐਂਡ ਮੈਂ ਸਪੀਕਿੰਗ ਜਦੋਂ ਮੇਰਾ ਸੈਕੰਡ ਅਟੈਂਪਟ ਸੀ ਮੈਂ ਉਸ ਤੋਂ ਬਾਅਦ ਸਰਚ ਕੀਤਾ ਐਂਡ ਮੈਨੂੰ YouTube ਤੋਂ ਤੁਹਾਡਾ ਇੰਸਟੀਚਿਊਟ ਮਿਲਿਆ। ਪਹਿਲੇ ਸਭ ਤੋਂ ਪਹਿਲਾਂ ਤਾਂ ਆਮ ਵੈਰੀ ਥੈਂਕਫੁਲ ਟੂ ਆਲ ਯੋਰ LA ਟੀਮ। ਥੈਂਕ ਯੂ। ਸੈਕੰਡਲੀ I use all your tips, all your strategies, ਹਰ ਇੱਕ strategy, ਹਰ ਇੱਕ tip ਜਿਹੜੀ ਹੈ ਉਹ use ਹੁੰਦੀ ਹੈ and definitely you will get your desired score। ਮੈਨੇ ਵਨ ਲਾਈਨ ਸਟ੍ਰੈਟਜੀ ਯੂਜ਼ ਕੀਤੀ ਸੀਗੀ ਸਪੀਕਿੰਗ ਦੇ ਵਿੱਚ ਐਂਡ ਮੈਨੂੰ ਪਹਿਲਾਂ ਡਾਊਟ ਸੀ, ਖੁਦ ਨੂੰ ਡਾਊਟ ਸੀ ਕਿ ਅਗਰ ਆਪਾਂ ਵਨ ਲਾਈਨ ਦੇ ਵਿੱਚ ਆਪਾਂ ਗੈਟ ਕਰ ਸਕਦੇ ਹਾਂ ਤਾਂ ਸਾਰੇ ਬੋਲਣ 'ਚ ਕੀ ਪ੍ਰੋਬਲਮ ਹੈ। ਬਟ ਉਸ ਤੋਂ ਬਾਅਦ ਮੈਨੇ ਗਿਵਨ ਐਗਜ਼ਾਮ ਐਂਡ ਆਈ ਰੀਅਲਾਈਜ਼ ਦੈਟ ਯੈਸ ਇਟਸ ਵਰਕਿੰਗ। ਵਨ ਲਾਈਨ ਸਟ੍ਰੈਟਜੀ ਐਕਚੁਅਲੀ ਵਰਕ ਕਰਦੀ ਹੈ ਕਿਉਂਕਿ ਉੱਥੇ ਕੰਪਿਊਟਰ ਹੈ ਜਿਹੜਾ ਤੁਹਾਨੂੰ ਰੈਕਗਨਾਈਜ਼ ਕਰ ਰਿਹਾ ਕਿ ਤੁਸੀਂ ਕੀ ਤੁਹਾਡੀ ਐਕਟੀਵਿਟੀ ਹੈ, ਕੀ ਤੁਸੀਂ ਕਰ ਰਹੇ ਹੋ। ਸੋ ਕੰਪਿਊਟਰ ਦੇ ਅਕੋਰਡਿੰਗ ਤੁਸੀਂ ਕਰੋਗੇ ਤਾਂ ਉਹ ਤੁਹਾਨੂੰ ਤਾਂ ਹੀ ਸਕੋਰ ਦੇਗਾ। ਪਰ ਮੇਰੇ ਦਿਮਾਗ 'ਚ ਜੀ ਇੱਕ ਲਾਈਨ ਚੱਕ ਸਕਦਾ ਤੇ ਸਾਰਾ ਨਹੀਂ। ਬਟ ਆਈ ਯੂਜ਼ਡ ਐਂਡ ਆਈ ਐਮ ਵੈਰੀ ਥੈਂਕਫੁਲ ਟੂ ਦੈਟ। ਸਾਰੀਆਂ ਮੈਂ ਕਲਾਸਿਸ ਲਈਆਂ, ਮਨਨ ਮੈਮ ਦੀਆਂ ਸਟ੍ਰੈਟਜੀ ਕਲਾਸਿਸ, ਇਟ ਰੀਅਲੀ ਵਰਕਸ। ਫਿਰ ਉਸ ਤੋਂ ਬਾਅਦ ਸੈਕੰਡ ਥਿੰਗ ਕਿ ਸਟਾਫ ਬਹੁਤ ਹੀ ਜ਼ਿਆਦਾ ਕੋਆਪਰੇਟਿਵ ਹੈ। ਮੈਂ ਸਿੱਧੂ ਮੈਮ ਨੂੰ ਜਦੋਂ ਵੀ ਟੈਕਸਟ ਕਰਦੀ ਸੀ ਮੈਨੂੰ ਇੰਸਟੈਂਟਲੀ ਕਰਦੇ ਸੀਗੇ। ਦਿੱਲੀ ਉਹਨਾਂ ਨੇ ਮੇਰਾ ਟੈਸਟ ਵੀ ਚੈੱਕ ਕਰਨਾ, ਮੈਂ ਵਿਦਨ 15 to 20 days ਐਗਜ਼ਾਮ ਐਂਡ ਮੇਰੇ ਕੋਲ ਇੰਡੀਵਿਜੂਅਲ ਐਂਡ ਮੌਕ ਟੈਸਟ ਕਾਫੀ ਸੀਗੇ। ਸੋ ਮੈਂ ਜਾਂ 2 ਦਿਨ ਰੁਕ ਕੇ ਮਤਲਬ ਆਪਣੀ ਪ੍ਰੈਕਟਿਸ ਆਪਣਾ ਟਾਈਮ ਟੇਬਲ ਉਸ ਤਰੀਕੇ ਨਾਲ ਸੈੱਟ ਕੀਤਾ ਸੀ ਕਿ ਕਲਾਸਿਸ ਲੈ ਕੇ ਪ੍ਰੈਕਟਿਸ ਕਰਕੇ ਫਿਰ ਵੀ ਦਿੰਦੀ ਸੀ। ਸੋ ਸਾਰਾ ਸਟਾਫ ਹੀ ਬਹੁਤ ਜ਼ਿਆਦਾ ਕੋਆਪਰੇਟਿਵ ਹੈ। ਇੰਸਟੈਂਟਲੀ ਰਿਪਲਾਈ ਦੇਣਾ, ਇੰਸਟੈਂਟਲੀ ਫੀਡਬੈਕ ਦੇਣਾ, ਇੱਥੇ ਲੈਕ ਕਰ ਰਹੇ ਹੋ, ਇੱਥੇ ਸਹੀ ਜਾ ਰਹੇ ਹੋ। ਸੋ ਆਈ ਐਮ ਵੈਰੀ ਥੈਂਕਫੁਲ ਟੂ ਯੂ ਥੈਂਕ ਯੂ ਰੀਲੀ ਅਪਰੀਸ਼ੀਏਟਡ। ਐਂਡ ਮੈਂ ਸਾਰਿਆਂ ਨੂੰ ਹਾਂਜੀ, ਮੈਂ ਸਭ ਨੂੰ ਇਹੀ ਸੁਜੈਸਟ ਕਰੂੰਗੀ ਕਿ ਲੈਂਗੁਏਜ ਅਕੈਡਮੀ ਪਲੀਜ਼, ਅਗਰ ਤੁਸੀਂ ਪੀਟੀ ਦੇ ਲਈ ਜਾ ਰਹੇ ਹੋ ਦੈਨ ਯੂ ਮੇ ਗੋ ਫॉर ਲੈਂਗੁਏਜ ਅਕੈਡਮੀ ਕਿਉਂਕਿ ਤੁਹਾਡੀਆਂ ਸਾਰੀਆਂ ਸਟ੍ਰੈਟਜੀਜ਼, ਸਾਰੇ ਟਿਪਸ ਐਕਚੁਅਲੀ 100% 101% ਵਰਕ ਕਰਦੀਆਂ। ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈ ਜਿਹੜੀ ਵਰਕ ਨਹੀਂ ਕਰਦੀ ਐਂਡ ਕੁਛ ਇਹਦੇ ਵਿੱਚ ਫੇਕ ਵੀ ਨਹੀਂ ਹੈ। ਜੋ ਤੁਸੀਂ YouTube ਤੇ ਮੇਰੇ ਪਹਿਲੇ 2 ਅਟੈਂਪਟ ਦੇ ਵਿੱਚ ਮੇਰੇ ਸਪੀਕਿੰਗ 'ਚ 7 ਰਹੇ ਹੈ। ਮੈਂ YouTube ਤੋਂ ਉਹ ਵਾਲੀਆਂ ਟਿਪਸ ਸਾਰੀਆਂ ਲਈਆਂ ਸੀ ਐਂਡ ਬਟ ਮੈਂ ਡਰਦੀ ਸੀ, ਮੈਂ ਉਹਦੇ ਵਿੱਚ ਵਨ ਲਾਈਨ ਨਹੀਂ ਯੂਜ਼ ਕੀਤੀ। ਸੋ ਮੈਂ ਜਦੋਂ ਪਰਸਨਲੀ ਤੁਹਾਡੀਆਂ ਕਲਾਸਿਸ ਕੀਤੀਆਂ ਫਿਰ ਮੈਨੂੰ ਪਤਾ ਲੱਗਾ ਕਿ ਹਾਂ ਤੁਸੀਂ ਵਨ ਲਾਈਨ ਯੂਜ਼ ਕਰ ਸਕਦੇ ਹੋ ਤੇ ਮੇਰਾ ਇਹ ਥਰਡ ਅਟੈਂਪਟ ਸੀ ਐਂਡ ਇਹਦੇ ਵਿੱਚ ਮੈਂ 9 ਆਊਟ ਆਫ 9 ਲਈ ਸਪੀਕਿੰਗ। ਆਈ ਐਮ ਵੈਰੀ ਥੈਂਕਫੁਲ। ਕੰਗ੍ਰੈਚੁਲੇਸ਼ਨਸ, ਵੈਰੀ ਵੈਲ ਡਨ। ਮਨਜੋਤ ਜੀ ਇੱਕ ਹੋਰ ਚੀਜ਼ ਮੈਂ ਪੁੱਛਣੀ ਹੈ। ਬਹੁਤ ਸਾਰੇ ਬੱਚੇ ਜਿਹੜੇ ਤਿਆਰੀ ਕਰਦੇ ਨਾ, ਹੋ ਸਕਦਾ ਤੁਸੀਂ ਵੀ ਜਦੋਂ ਪਹਿਲਾਂ ਤਿਆਰੀ ਕੀਤੀ, ਬੱਚੇ ਮੌਕ ਟੈਸਟ ਨਹੀਂ ਦਿੰਦੇ। ਇਸ ਵਾਰ ਤੁਸੀਂ ਬਹੁਤ ਮੌਕ ਟੈਸਟ ਹਾਂਜੀ ਦਿੱਤੇ। ਮੌਕ ਟੈਸਟ ਕਿਵੇਂ ਹੈਲਪਫੁਲ ਹੈ? ਕਿਉਂ ਜ਼ਰੂਰੀ ਹੈ ਮੌਕ ਟੈਸਟ? ਸੋ ਬਹੁਤ ਜ਼ਿਆਦਾ ਹੈਲਪਫੁਲ ਹੈ ਜੀ ਮੌਕ ਟੈਸਟ। ਮੌਕ ਟੈਸਟ ਦੇ ਵਿੱਚ ਐਕਚੁਅਲੀ ਤੁਹਾਨੂੰ ਪਤਾ ਲੱਗ ਜਾਂਦਾ ਹੈ ਤੁਸੀਂ ਕਿੱਥੇ ਸਟੈਂਡ ਕਰਦੇ ਹੋ, ਤੁਸੀਂ ਐਗਜ਼ਾਮ ਦੇ ਲਈ ਪ੍ਰੀਪੇਅਰ ਹੋ ਜਾਂ ਨਹੀਂ। ਮੈਂ ਜਿੰਨੇ ਵੀ ਮੌਕ ਟੈਸਟ ਦਿੱਤੇ, ਪਹਿਲੇ 2 ਮੌਕ ਟੈਸਟ ਦੇ ਵਿੱਚ ਮੇਰਾ 6.5 ਸਕੋਰ ਰਿਹਾ ਬਟ ਉਸ ਤੋਂ ਬਾਅਦ ਮੈਂ ਜਿੰਨੇ ਵੀ ਕੰਟੀਨਿਊਸਲੀ ਦਿੱਤੇ ਸਭ ਦੇ ਵਿੱਚ ਮੇਰਾ 7.5 7.5 ਸੀ ਐਂਡ ਮੇਰਾ ਡਿਜ਼ਾਇਰਡ ਸਕੋਰ ਮੈਨੂੰ 65 ਮਤਲਬ 7 ਬੈਂਡਸ ਚਾਹੀਦੇ ਸੀਗੇ। ਸੋ ਮੈਂ ਜਿਵੇਂ ਜਿਵੇਂ ਮੈਂ ਮੌਕ ਟੈਸਟ ਦਿੰਦੀ ਸੀ ਮੇਰਾ ਕੌਨਫੀਡੈਂਸ ਬਿਲਡ ਹੁੰਦਾ ਸੀ ਐਂਡ ਵਨ ਲਾਈਨ ਦੇ ਵਿੱਚ ਵੀ ਮਤਲਬ ਮੇਰਾ 50 to 53 ਏਦਾਂ ਰਹਿੰਦਾ ਹੀ ਸੀਗਾ। ਸੋ ਮੈਨੂੰ ਡਾਊਟ ਸੀ ਬਟ ਮੈਨੂੰ ਕਿ ਅਗਰ ਤੇਰੇ ਇੱਥੇ ਮਤਲਬ ਲੈਂਗੁਏਜ ਅਕੈਡਮੀ ਦੇ ਆਫੀਸ਼ੀਅਲ ਤੇ ਏਦਾਂ ਆ ਰਿਹਾ ਤਾਂ ਤੂੰ 90 ਈਜ਼ੀਲੀ ਸਕੋਰ ਕਰ ਲਏਗੀ ਸਪੀਕਿੰਗ ਦੇ ਵਿੱਚ। ਸੋ ਤੂੰ ਵਨ ਲਾਈਨ ਹੀ ਸਟ੍ਰੈਟਜੀ ਯੂਜ਼ ਕਰ ਐਂਡ ਰੀਡਿੰਗ ਦੇ ਵਿੱਚ ਮੇਰੇ 6.5 ਰਹਿੰਦੇ ਸੀਗੇ। ਮੈਨੂੰ ਥੋੜਾ ਜਿਹਾ ਡਰ ਸੀ ਕਿ ਸ਼ਾਇਦ ਰੀਡਿੰਗ ਫਿਰ ਰਹਿ ਜੇ ਪਰ ਨਹੀਂ। ਮੌਕ ਟੈਸਟ ਦੇ ਵਿੱਚ ਮੈਨੂੰ ਜੋ ਮੇਰੇ ਐਕਚੁਅਲੀ ਮੌਕ ਟੈਸਟ ਸਕੋਰ ਆਉਂਦਾ ਸੀ ਉਹਦੇ ਤੋਂ ਮੇਰੇ 5 ਜਾਂ 4 ਪੁਆਇੰਟਸ ਵੱਧ ਹੈ, ਘੱਟ ਨਹੀਂ। ਸੋ ਮੌਕ ਟੈਸਟ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੇ ਵਿੱਚ ਆਪਾਂ ਨੂੰ ਜਿਹੜਾ ਟੀਚਰਸ ਵੱਲੋਂ ਫੀਡਬੈਕ ਮਿਲਦਾ ਹੈ ਉਹ ਜ਼ਰੂਰ ਲਓ। ਟੀਚਰਸ ਦੇ ਨਾਲ ਇੰਸਟੈਂਟਲੀ ਰਿਪਲਾਈ ਕਰਦੇ ਨੇ ਸਾਰੇ ਸਟਾਫ ਨੂੰ। ਜਦੋਂ ਵੀ ਤੁਹਾਨੂੰ ਲੋੜ ਹੈ ਪਲੀਜ਼ ਉਹਨਾਂ ਨੂੰ ਟੈਕਸਟ ਜ਼ਰੂਰ ਕਰੋ। ਇਟ ਰੀਅਲੀ ਵਰਕਸ। ਬਹੁਤ ਵਧੀਆ ਫੀਡਬੈਕ ਦਿੰਦੇ ਆ।
ਥੈਂਕ ਯੂ ਫॉर दैट ਮਨਜੋਤ ਸੀ। ਮੈਨੂੰ ਕੀ ਲੱਗਦਾ ਮਨਜੋਤ ਦਾ ਸਕੋਰ ਕਿਉਂ ਆਇਆ? ਸਭ ਤੋਂ ਪਹਿਲਾਂ ਤਾਂ ਇੱਕ ਸਹੀ ਸਟ੍ਰੈਟਜੀਜ਼ ਫੋਲੋ ਕੀਤੀਆਂ ਪਲੱਸ ਰੈਗੂਲਰ ਫੀਡਬੈਕ ਲਿਆ। ਜੇ ਤੁਸੀਂ ਸਿਰਫ ਪ੍ਰੈਕਟਿਸ ਕਰ ਰਹੇ ਹੋ, ਫੀਡਬੈਕ ਨਹੀਂ ਲੈ ਰਹੇ, ਤੁਹਾਨੂੰ ਪਤਾ ਨਹੀਂ ਲੱਗਣਾ ਤੁਸੀਂ ਕੀ ਗਲਤ ਕਰ ਰਹੇ ਹੋ, ਕੀ ਸਹੀ ਕਰ ਰਹੇ ਹੋ, ਕਿਵੇਂ ਇੰਪਰੂਵ ਕਰਨਾ। ਰੈਗੂਲਰ ਪ੍ਰੈਕਟਿਸ ਕਰੋ, ਸਹੀ ਸਟ੍ਰੈਟਜੀਜ਼ ਫੋਲੋ ਕਰੋ, ਫੀਡਬੈਕ ਜ਼ਰੂਰ ਲਓ, ਮੌਕ ਟੈਸਟ ਦਿਓ। ਮੌਕ ਟੈਸਟ ਦਾ ਫੀਡਬੈਕ ਮਿਲੇਗਾ, ਤੁਹਾਨੂੰ ਪਤਾ ਲੱਗੇਗਾ ਕਿਵੇਂ ਇੰਪਰੂਵ ਕਰਨਾ ਹੈ, ਕਿਹੜੀ ਚੀਜ਼ਾਂ ਤੇ ਤੁਸੀਂ ਮਿਸਟੇਕਸ ਕਰ ਰਹੇ ਹੋ ਐਂਡ ਹਾਊ ਟੂ ਓਵਰਕਮ ਦ ਸੇਮ ਐਂਡ ਯੂ ਕੈਨ ਗੈਟ योर डिजायर्ड ਸਕੋਰ ਐਜ਼ ਵੈਲ ਇਨ ਦ ਵੈਰੀ ਫਰਸਟ ਅਟੈਂਪਟ। ਮਨਜੋਤ ਜੀ, ਕੋਈ ਛੇਤੀ ਆਪਾਂ ਨੂੰ ਇੱਕ ਦੱਸ ਦਿਓ, ਇੱਕ ਫਾਈਨਲ ਟਿਪ ਦੱਸ ਦਿਓ ਜੋ ਬੱਚੇ ਫੋਲੋ ਕਰਨ ਸੋ ਦੈਟ ਉਹਨਾਂ ਦਾ ਵੀ ਤੁਹਾਡੇ ਵਾਂਗੂ ਸਕੋਰ ਆਏ, ਕਿਉਂਕਿ ਬਹੁਤ ਜ਼ਿਆਦਾ ਬੱਚੇ ਡਰਦੇ ਆ ਕਿ ਸਾਡਾ ਸਕੋਰ ਨਹੀਂ ਆ ਰਿਹਾ, ਸਾਡਾ ਸਕੋਰ ਆ ਨਹੀਂ ਸਕਦਾ। ਕੋਈ ਇਹੋ ਜਿਹੀ ਟਿਪ ਜੇ ਤੁਸੀਂ ਪਰਸਨਲੀ ਫੋਲੋ ਕੀਤੀ ਹੋਵੇ? ਮੈਂ ਪਰਸਨਲੀ ਵਨ ਲਾਈਨ ਸਟ੍ਰੈਟਜੀ ਯੂਜ਼ ਕੀਤੀ ਹੈ ਐਂਡ ਰਿਪੀਟ ਸੈਂਟੈਂਸ ਐਂਡ ਡਿਕਟੇਸ਼ਨ ਦੇ ਵਿੱਚੋਂ ਮੈਂ ਹਾਫ ਚੀਜ਼ ਪ੍ਰੈਕਟਿਸ ਕੀਤੀ ਹੈ। ਮਤਲਬ ਜਿਵੇਂ ਇੱਕ ਦਿਨ ਮੈਂ 50 ਡਿਕਟੇਸ਼ਨ ਕਰਦੀ ਸੀ, ਇੱਕ ਦਿਨ 50 ਰਿਪੀਟ ਸੈਂਟੈਂਸ ਕਰਦੀ ਸੀ। ਪਰਸਨਲ ਟਿਪ ਹੈ ਮੇਰੀ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਦੋਨਾਂ ਵਿੱਚ ਕੋਈ ਖਾਸ ਡਿਫਰੈਂਸ ਹੈਗਾ। ਐਂਡ ਜੇ ਤੁਸੀਂ ਰਿਪੀਟ 'ਚ ਅੱਛੇ ਹੋ ਤਾਂ ਤੁਹਾਡੇ ਓਬਵੀਅਸਲੀ ਯੂ ਕੈਨ ਪਿਕ ਅ ਵੈਰੀ ਈਜ਼ੀਲੀ ਡਿਕਟੇਸ਼ਨ ਆਲਸੋ। ਐਂਡ ਅਗਰ ਤੁਸੀਂ ਡਿਕਟੇਸ਼ਨ 'ਚ ਅੱਛੇ ਹੋ ਤਾਂ ਤੁਸੀਂ ਰਿਪੀਟ ਕਰ ਲਓਗੇ। ਸੋ ਮੈਂ 50-50 ਇਹਨਾਂ ਨੂੰ ਜ਼ਿਆਦਾ ਪ੍ਰੈਕਟਿਸ ਕੀਤਾ ਮੈਂ। ਐਂਡ ਵਨ ਲਾਈਨ ਬਹੁਤ ਵਧੀਆ ਸਟ੍ਰੈਟਜੀ ਹੈ, ਪਲੀਜ਼ ਮੈਂ ਸਭ ਨੂੰ ਰਿਕਮੈਂਡ ਕਰੂੰਗੀ ਕਿ ਵਨ ਲਾਈਨ ਸਟ੍ਰੈਟਜੀ ਤੁਸੀਂ ਯੂਜ਼ ਕਰੋ ਐਂਡ ਯੂ ਵਿਲ ਡੈਫੀਨੇਟਲੀ ਗੈਟ ਯੋਰ ਡਿਜ਼ਾਇਰਡ ਸਕੋਰ। ਅਗਰ ਤੁਹਾਨੂੰ ਰੀਡਿੰਗ ਦੇ ਵਿੱਚ ਪ੍ਰੋਬਲਮ ਹੈ ਕਿ ਮਤਲਬ ਤੁਸੀਂ 6.5 ਤੇ ਹੀ ਅੜੇ ਹੋ, ਜੇ ਤੁਹਾਡੇ ਸਪੀਕਿੰਗ ਵਿੱਚ ਤੁਸੀਂ 90 ਲੈ ਰਹੇ ਹੋ ਤਾਂ ਤੁਹਾਡਾ ਉਧਰੋਂ ਡਿਜ਼ਾਇਰਡ ਸਕੋਰ ਈਜ਼ੀਲੀ ਤੁਸੀਂ ਪੁਆਇੰਟ ਕੈਚ ਕਰ ਲਓਗੇ। ਮੇਰੇ 65 ਰੀਡਿੰਗ ਦੇ ਵਿੱਚ ਸਿਰਫ ਔਰ ਸਿਰਫ ਸਪੀਕਿੰਗ ਦੇ ਵਿੱਚੋਂ 90 ਕਰਕੇ ਹੈ, ਅਦਰਵਾਈਜ਼ ਮੈਨੂੰ ਲੱਗਦਾ ਸੀ ਕਿ 63 ਰਹਿ ਜਾਣਗੇ ਪਿਛਲੀ ਵਾਰ ਤਰ੍ਹਾਂ। ਕरेक्ट ਸੀ। ਬਹੁਤ ਇੰਪੋਰਟੈਂਟ ਹੈ ਕਿ ਤੁਸੀਂ ਸਹੀ ਸਟ੍ਰੈਟਜੀਜ਼ ਫੋਲੋ ਕਰੋ, ਫੀਡਬੈਕ ਲਓ, ਮੌਕ ਟੈਸਟ ਲਓ ਐਂਡ ਮਨਜੋਤ ਵਾਂਗੂ ਤੁਸੀਂ ਵੀ ਆਪਣਾ ਪਹਿਲੇ ਅਟੈਂਪਟ 'ਚ ਡਿਜ਼ਾਇਰਡ ਸਕੋਰ ਲੈ ਸਕਦੇ ਹੋ ਵੈਨ ਯੂ ਗੋ ਫॉर द ਕਲਾਸਿਸ। You don't have to worry about anything. सही feedback लो, mock test दो and go and crack your PT test. Congratulations and all the very best, Manjot. ਥੈਂਕ ਯੂ ਸਰ, ਥੈਂਕ ਯੂ। ਥੈਂਕ ਯੂ ਗਾਇਸ। ਯਾਦ ਰੱਖੋ, ਜੇ ਮਨਜੋਤ ਨੇ ਆਪਣਾ ਸਕੋਰ ਲਿਆ, ਜੇ ਮੈਂ ਲਿਆ, ਜੇ ਹਜ਼ਾਰੋਂ ਬੱਚੇ ਐਵਰੀਡੇ ਆਪਣਾ ਸਕੋਰ ਲੈ ਰਹੇ ਆ, ਤੁਸੀਂ ਵੀ ਲੈ ਸਕਦੇ ਹੋ। ਯੂ ਜਸਟ ਨੀਡ ਟੂ ਵਰਕ ਹਾਰਡ ਐਂਡ ਸਮਾਰਟ ਇਨ ਦ ਰਾਈਟ ਡਾਇਰੈਕਸ਼ਨ ਅੰਡਰ ਦ ਰਾਈਟ ਫੀਡਬੈਕ ਐਂਡ ਯੂ ਵਿਲ ਗੈਟ ਯੋਰ ਡਿਜ਼ਾਇਰਡ ਸਕੋਰ ਐਜ਼ ਵੈਲ। ਕੋਈ ਵੀ ਹੈਲਪ ਚਾਹੀਦੀ ਹੈ ਸਾਨੂੰ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜਾਂ ਸਾਡੀ ਕੋਈ ਵੀ ਬ੍ਰਾਂਚ ਤੁਸੀਂ ਵਿਜ਼ਿਟ ਕਰ ਸਕਦੇ ਹੋ। ਦੈਟਸ ਇਟ ਫਰਮ ਦਿਸ ਵੀਡੀਓ। ਵਰੁਣ ਫਰਮ ਲੈਂਗੁਏਜ ਅਕੈਡਮੀ। ਆਈਲ ਸੀ ਯੂ ਵੈਰੀ ਸੂਨ। Till then, take care and stay safe.